वैसे कर लेना मैं क्योंकि मेरे बापू ने एक बार ना मुर्गी फार्म बनाया सी छोटा जा 500 मुर्गियां रखिया सी उदे विच फिर सारा कुछ आपे करना पैंदा एक भुखारी भी आप चलानी पैंदी है ते बल्लब भी आप ठीक करने पैंदे खैर ज्यादा तकलीफ हो जाएगी दिल्ली तक बहुत धन्यवाद ਤੁਹਾਡਾ ਤੁਹਾਡੇ ਚੰਨੀ ਜੀ ਇਹਦੇ ਚ ਸਿਰਫ ਇਹ ਹੈ ਵੀ ਇਹ ਇਨਸਪੀਰੇਸ਼ਨ ਤੁਹਾਡਾ ਇਨਸਪੀਰੇਟਰ ਕੌਣ ਹੈ ਵੀ ਕਿਹਨ ਤੋਂ ਇਨਸਪਾਇਰ ਹੁੰਦੇ ਹੋ ਇੱਕ ਪੱਤਰਕਾਰ ਹੈ ਤਰਲੋਚਨ ਸਿੰਘ ਅਜੇ ਨਹੀਂ ਇਸ ਦਾ ਮਤਲਬ ਇਹ ਵੀ ਸਾਰਾ ਕੰਮ ਆਪ ਕਰਦਾ ਹੈ ਅਜੇ ਮੈਂ ਕੁਝ ਵੀ ਨਹੀਂ ਸੀ ਕੋਈ ਸੋਚ ਵੀ ਨਹੀਂ ਸੀ ਇੱਕ ਵਾਰ ਗਵਰਨਰ ਸਾਹਿਬ ਨੂੰ ਮਿਲ ਗਏ ਬਾਹਰ ਤਰਲੋਚਨ ਸਿੰਘ ਤੇ ਤੁਹਾਡੇ ਦੋ ਤਿੰਨ ਪੱਤਰਕਾਰ ਗੱਲਾਂ ਕਰ ਰਹੇ ਸੀ ਕਿ ਚੰਨੀ ਸੀਐਮ ਦਾ ਕੈਂਡੀਡੇਟ ਹੋ ਸਕਦਾ ਜਦ ਮੈਂ ਮੰਤਰੀ ਦਾ ਕੈਂਡੀਡੇਟ ਵੀ ਨਹੀਂ ਸੀ ਇਸ ਕਰਕੇ ਕਿਹਾ ਮੈਂ ਉਹਨਾਂ ਦਾ ਨਾਮ ਲਿਆ ਕਿ ਇਹਨਾਂ ਦੀ ਸੋਚ ਬਹੁਤ ਅੱਗੇ ਤੱਕ ਚਲੀ ਜਾਂਦੀ ਹੈ ਔਰ ਉਹ ਜੀਵ ਦਾ ਧਿਆਨ ਰੱਖ ਕੇ ਜੋ ਕਹਿੰਦੇ ਸੱਚ ਹੋ ਜਾਂਦਾ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ ਪੂਰੇ ਪੰਜਾਬ ਚ ਵਸਦੇ ਪੰਜਾਬੀਆਂ ਨੂੰ नवे साल की लख लख बधाई हो मैं कामना करना मेरी अरदास है मैं गुरद्वारा साहब विच भी की कि पंजाब तरक्कियां ते जावे पंजाब की शान होर उची हो पंजाबियां दे घरां दे विच सुख शांति उन्नति तरक्की आवे सो तुहानू सारयां नू बहुत बहुत शुभकामनावां पंजाब ते पंजाबियां नू बहुत बहुत शुभकामनावां सत श्री अकाल जी थोड़ा बड़ा धन्यवाद तुसी सर थोनू कह रहे हैं दीवाना जी थोनू कह रहे हैं थोनू सलाम है बहुत लंबी पत्रकारी तुसी कीती तुसी भी आज आए थोड़ा बड़ा धन्यवाद तुसी देखे है कि असी 100 दिनों दे विच जो डिसीजन ले है वो पंजाब दे लोकां वल्लों उन्हां नू सराहया गया है क्योंकि यह आम लोगों के हित के डिसीजन है आम लोगों की जरूरत पूरी की जा रही हैं रसोई किवें चलनी है वो मसले हल किए गए हैं आम लोग चाहे मिडल क्लास है चाहे गरीब है चाहे किसान है चाहे दुकानदार है चाहे व्यापारी है चाहे इंडस्ट्रियलिस्ट है उन्हां सारयां दे मसले जो लमक रहे सी उन्हां नूं असीं सही कीता है क्योंकि जो अपने जीवन दे विच मैं गरीबी और मिडल क्लास दे विच हंडाया जो मुश्किलां आम लोगों नूं आउंदियां असीं उन्हां मुश्किलां दा हल कर रहे हैं बिजली दे समझौते जिहड़े पिछली सरकारां ने बिजली बनाउण वालियां दे हक विच कीते होए सी उन्हां नूं असीं रद्द कीता आम लोगों नूं बिजली दे बिल दे के पिछे कुछ बजदा नहीं सी लंबे लंबे बिल घरां दे विच आए हुए सी 2 किलोवाट तक दे 51 लाख परिवार है जिन्हां दे असी बिजली दे पुराने सारे बकाए माफ कीते और उन्हां दे बिलां दे विच लिख के आ गया कि तुहाडा पुराना बकाया पंजाब सरकार ने पे कर दिता है हुण तुहाडा बकाया जीरो है तुहानूं कोई देण दी लोड़ नहीं 20 लाख परिवारां नूं फायदा होया इसे तरह पानी दीआं टैंकियां पिंडां दे पानी पंचायतां दीआं जिहड़ियां टैंकियां लगियां होईयां जिहदे नाल पिंड नूं पानी आउंदा उहदे बिल नहीं सी दित्ते जा रहे ऐसी पूरे पंजाब दे पानी दीआं टैंकियां दे शहरां दे वी ते पिंडां दे वी बिल दे दिते है हुण अगे नूं भी पानी दी जिहड़ी पिंड दी टैंकी है उहदे विच जिहड़ी मोटर लगी हुई है उहदा बिल पिंडां दे विच नहीं जाणा पुराना बकाया माफ कर दिता है इसे तरह शहरां दे विच अगे नूं बिल नहीं जाणा पुराना बकाया माफ कर दिता है इहदे नाल 1168 करोड़ रुपया पिंडां दा माफ होया है 700 करोड़ रुपया शहरां दा माफ होया है ते फ्लैट रेट पानी दा जिहड़ा कि पिंडां दे विच 160 रुपया सी पहला
ਤੇ ਸ਼ਹਿਰਾਂ ਦੇ ਵਿੱਚ 105 ਤੋਂ ਲੈ ਕੇ 250 ਰੁਪਏ ਸੀ, ਅਸੀਂ ਫਲੈਟ ਰੇਟ 50 ਰੁਪਏ ਕਰ ਦਿੱਤਾ। ਸਾਰੀਆਂ ਨੌਕਰੀਆਂ ਦੇ ਵਿੱਚ 10, ਜੇ ਕਿਸੇ ਨੇ ਪੰਜਾਬ 'ਚ ਨੌਕਰੀ ਲੈਣੀ ਹੈ, ਬਾਹਰੋਂ ਆ ਕੇ ਬਹੁਤ ਸਾਰੇ ਲੋਕ ਪੰਜਾਬ ਦੇ ਵਿੱਚ ਮੈਰਿਟ 'ਚ ਆ ਕੇ ਨੌਕਰੀਆਂ ਲੈ ਲੈਂਦੇ, ਪੰਜਾਬੀਆਂ ਨੂੰ ਨਹੀਂ ਮਿਲਦੀਆਂ। ਇਹ ਮਸਲੇ ਦਾ ਹੱਲ ਅਸੀਂ ਇਸ ਤਰ੍ਹਾਂ ਕੀਤਾ ਕਿ 10ਵੀਂ ਤੱਕ ਪੰਜਾਬੀ ਪਹਿਲਾਂ ਪਾਸ ਹੋਈ ਵੀ ਹੋਣੀ ਚਾਹੀਦੀ ਹੈ, ਤਾਂ ਪੰਜਾਬ ਦੇ ਵਿੱਚ ਬੰਦਾ ਨੌਕਰੀ ਕਰ ਸਕਦਾ। ਹੁਣ ਬਾਹਰ ਦੇ ਬੰਦੇ ਆ ਕੇ ਨਹੀਂ ਨੌਕਰੀ ਲੈ ਸਕਦੇ, ਕਿਉਂਕਿ ਸਿੱਧਾ ਇਹ ਕਾਨੂੰਨ ਪਾਸ ਕਰਨਾ ਔਖਾ ਸੀ, ਕਾਨੂੰਨ ਜਿਹੜਾ ਕੰਸਟੀਟਿਊਸ਼ਨ ਦੇ ਉਲਟ ਜਾਂਦਾ ਸੀ। ਪੰਜਾਬ ਦੇ ਵਿੱਚ ਮਹਾਨ ਸ਼ਖਸੀਅਤਾਂ ਦੇ ਨਾਮ 'ਤੇ ਜਿਨ੍ਹਾਂ ਦੇ ਪਹਿਲਾਂ ਚੇਅਰਸ ਨਹੀਂ ਸੀ, ਉਹਨਾਂ ਦੀ ਸਟੱਡੀ ਨੂੰ ਅਧਿਐਨ ਕਰਨ ਵਾਸਤੇ ਉਹਦੇ ਵਾਸਤੇ ਅਸੀਂ ਚੇਅਰ ਸਥਾਪਿਤ ਕੀਤੀਆਂ, ਭਾਈ ਜੇਤਾ ਜੀ ਦੇ ਲਈ, ਪਰਸ਼ੂਰਾਮ ਜੀ ਦੇ ਲਈ, ਗੁਰੂ ਰਵਿਦਾਸ ਜੀ ਦੇ ਲਈ, ਭਗਵਾਨ ਵਾਲਮੀਕ ਜੀ ਦੇ ਲਈ, ਸੰਤ ਕਬੀਰ ਜੀ ਦੇ ਲਈ, ਮੱਖਣ ਸ਼ਾਹ ਲਵਾਣਾ ਜੀ ਦੇ ਲਈ ਅਤੇ ਭਗਵਾਨ ਪਰਸ਼ੂਰਾਮ ਜੀ ਦੇ ਫਗਵਾੜੇ ਦੇ ਮੰਦਿਰ ਦੇ ਵਿੱਚ 10 ਕਰੋੜ ਰੁਪਏ ਦੀ ਲਾਗਤ ਦੇ ਨਾਲ ਉੱਥੇ ਅਸੀਂ ਉਸਾਰੀ ਸ਼ੁਰੂ ਕਰਾਈ ਹੈ। ਰਮਾਇਣ, ਭਗਵਦ ਗੀਤਾ, ਮਹਾਭਾਰਤ ਦੇ ਉੱਤੇ ਅਧਿਐਨ ਸੈਂਟਰ ਪਟਿਆਲੇ ਦੇ ਵਿੱਚ ਅਸੀਂ ਖੋਲ੍ਹ ਰਹੇ ਹਾਂ। ਉੱਥੇ ਜਗ੍ਹਾ ਅਲਾਟ ਕਰ ਦਿੱਤੀ ਹੈ, ਪੈਸੇ ਅਲਾਟ ਕਰ ਦਿੱਤੇ ਗਏ ਹੈ ਅਤੇ ਉਸਦਾ ਕੰਮ ਸ਼ੁਰੂ ਹੋ ਗਿਆ। ਰੇਤਾ 22 ਰੁਪਈਏ ਤੱਕ ਵਿਕਦਾ ਸੀ ਦਰਿਆ ਦੇ ਉੱਤੇ। ਇੱਥੇ ਕਨਫਿਊਜ਼ਨ ਹੈ, ਕਈ ਵਾਰ ਕਈਆਂ ਨੂੰ ਇਹ ਹੋ ਜਾਂਦਾ ਕਿ ਸ਼ਾਇਦ ਘਰ 5.5 ਰੁਪਏ ਮਿਲਣਾ, ਲੇਕਿਨ ਅਸੀਂ 5.5 ਰੁਪਏ ਖੱਡ ਦਾ ਰੇਟ ਕਰ ਦਿੱਤਾ। ਨਾਲ ਇਹ ਵੀ ਕਹਿ ਦਿੱਤਾ ਕਿ ਕੋਈ ਜੇ 5.5 ਤੋਂ ਜ਼ਿਆਦਾ ਵੇਚਦਾ ਉਹਦੀ ਵੀਡੀਓ ਪਾਓ, ਵੀਡੀਓ ਬਣਾਉਣ ਵਾਲੇ ਨੂੰ 25,000 ਰੁਪਏ ਇਨਾਮ ਦਿੱਤਾ ਜਾਏਗਾ ਅਤੇ ਜਿਹੜਾ ਵੇਚਦਾ ਉਹਨੂੰ ਫੜ ਕੇ ਅੰਦਰ ਦਿੱਤਾ ਜਾਏਗਾ। ਇਸੇ ਤਰ੍ਹਾਂ ਗੁਲਾਬੀ ਸੁੰਡੀ ਦਾ ਅਤੇ ਹੋਰ ਵੀ ਖਰਾਬਾ ਜਿਹੜਾ ਹੋਇਆ, ਪਹਿਲਾਂ 12,000 ਰੁਪਈਏ ਮਿਲਦਾ ਹੁੰਦਾ ਸੀ, ਹੁਣ ਅਸੀਂ 17,000 ਰੁਪਈਏ ਕਰ ਦਿੱਤਾ ਮੁਆਵਜ਼ਾ 1 ਕਿੱਲੇ ਦੇ ਮਗਰ, ਅਤੇ ਪੈਸੇ ਅਸੀਂ ਭੇਜ ਦਿੱਤੇ ਹੈ, ਡਿਸਪਰਸ ਹੋਣੇ ਸ਼ੁਰੂ ਹੋ ਰਹੇ। ਠੇਕੇ 'ਤੇ ਰੱਖੇ ਮੁਲਾਜ਼ਮਾਂ ਨੂੰ 36,000 ਨੂੰ ਅਸੀਂ ਕਾਨੂੰਨ ਬਣਾ ਕੇ ਪੱਕਾ ਕੀਤਾ, ਲੇਕਿਨ ਗਵਰਨਰ ਸਾਹਿਬ ਵੱਲੋਂ ਰਾਜਨੀਤਿਕ ਕਾਰਨਾਂ ਕਰਕੇ ਫੈਲ ਨੂੰ ਰੋਕਿਆ ਹੋਇਆ। ਸਾਡੇ ਚੀਫ ਸੈਕਟਰੀ ਸਾਹਿਬ 2 ਵਾਰ ਜਾ ਕੇ ਆਏ ਹੈ, ਮੈਂ ਮੰਤਰੀਆਂ ਨੂੰ ਨਾਲ ਲੈ ਕੇ ਜਾ ਕੇ ਆਇਆ ਕਿ ਫੈਲ ਨੂੰ ਕਲੀਅਰ ਕਰੋ, ਲੇਕਿਨ ਉਹਨਾਂ ਵੱਲੋਂ ਅਜੇ ਤੱਕ ਕੀਤੀ ਨਹੀਂ। ਹੁਣ ਅਸੀਂ ਸੋਮਵਾਰ ਨੂੰ ਉਹਨਾਂ ਨੂੰ ਫਿਰ ਮਿਲਣ ਜਾ ਰਹੇ, ਸਾਰੇ ਕੈਬਨਿਟ ਦੇ ਮੰਤਰੀਆਂ ਦੇ ਨਾਲ ਮੈਂ ਆਪ ਜਾ ਰਿਹਾ, ਲੇਕਿਨ ਜੇ ਨਹੀਂ ਕਰਨਗੇ ਤਾਂ ਇਹ ਰਾਜਨੀਤੀ ਹੈ, ਐਸੀ ਧਰਨਾ ਵੀ ਦੇਣਾ ਪਿਆ ਤਾਂ ਧਰਨਾ ਦੇ ਸਕਦੇ ਹਾਂ, ਲੇਕਿਨ ਅਸੀਂ ਮੁਲਾਜ਼ਮ ਪੱਕੇ ਕਰਨੇ ਹੈ, ਸਾਡਾ ਕਾਨੂੰਨ ਬਣਿਆ ਹੋਇਆ। ਉਹਨਾਂ ਦਾ ਫਰਜ਼ ਬਣਦਾ ਕਿ ਟਾਈਮ ਸਿਰ ਕਾਨੂੰਨ ਜਿਹੜਾ ਬਣਿਆ ਹੋਇਆ ਉਸਦੀ ਫਾਈਲ ਨੂੰ ਕਲੀਅਰ ਕਰੇ ਉਹ ਜਾਣ ਕੇ, ਕਿਉਂਕਿ ਪਹਿਲਾਂ ਮੈਨੂੰ ਇਹ ਸੀ ਕਿ ਸ਼ਾਇਦ ਕਿਤੇ ਬਿਜ਼ੀ ਹੈ, ਲੇਕਿਨ ਹੁਣ ਮੈਂ ਵੀ ਜਾਇਆ ਆ, ਚੀਫ ਸੈਕਟਰੀ ਵੀ ਜਾਇਆ ਹੈ, ਹੁਣ ਇਹ ਰਾਜਨੀਤੀ ਹੈ, ਕਿਉਂਕਿ ਪਿੱਛੇ ਤੋਂ ਬੀਜੇਪੀ ਦਾ ਪ੍ਰੈਸ਼ਰ ਹੈ, ਇਸ ਤਰ੍ਹਾਂ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। 40,000 ਤੋਂ ਵੱਧ ਵੈਟ ਦੇ ਕੇਸ ਅਸੀਂ ਉਹਨਾਂ ਦੀ ਅਸੈਸਮੈਂਟ ਜਿਹੜੀ ਚੱਲ ਰਹੀ ਸੀ ਉਹ ਖਤਮ ਕਰ ਦਿੱਤੀ ਹੈ ਅਤੇ ਉਹਨਾਂ ਨੂੰ ਬਿਲਕੁਲ ਸੁਰਖਰੂ ਕਰ ਦਿੱਤਾ। ਪੈਟਰੋਲ ਤੇ ਰੇਟ 10 ਰੁਪਈਏ ਘੱਟ ਕੀਤੇ, ਡੀਜ਼ਲ ਦੇ ਰੇਟ 5 ਰੁਪਈਏ ਘੱਟ ਕੀਤੇ। ਜਿਹੜੇ ਕਹਿੰਦੇ ਹੈ ਕਿ ਜੀ ਫੈਸਲੇ ਐਲਾਨੇ ਹੀ ਜਾਂਦੇ ਲਾਗੂ ਨਹੀਂ ਹੁੰਦੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਪੈਟਰੋਲ ਪੰਪ ਪਰ ਜਾ ਕੇ ਪੈਟਰੋਲ ਪਵਾਉਣ, 10 ਰੁਪਏ ਸਸਤਾ ਮਿਲ ਰਿਹਾ, ਡੀਜ਼ਲ ਪਵਾਉਣ 5 ਰੁਪਏ ਸਸਤਾ ਮਿਲ ਰਿਹਾ, ਬਿਜਲੀ ਦੇ ਬਕਾਏ ਬਿਲਾਂ ਚੈੱਕ ਕਰ ਲੈਣ, ਅਗਲੇ ਜਿਹੜੇ ਬਿੱਲ ਆ ਰਹੇ ਉਹ ਚੈੱਕ ਕਰ ਲੈਣ, 3 ਰੁਪਈਏ ਰੇਟ ਘੱਟ ਕੇ ਆ ਰਹੇ ਬਿਜਲੀ ਦੇ। ਕਾਰਨ ਇਹ ਹੈ ਕਿ ਜਿਹੜੇ ਲੋਕ ਗਰੰਟੀਆਂ ਦੇ ਰਹੇ ਸੀ, ਘਰਾਂ ਦੇ ਵਿੱਚ ਫਾਰਮ ਭਰ ਰਹੇ ਸੀ ਜਾ ਕੇ, ਉਹਨਾਂ ਦੇ ਘਰ ਪਏ ਹੀ ਗਰੰਟੀ ਕਾਰਡ ਐਕਸਪਾਇਰ ਹੋ ਗਏ ਉਹਨਾਂ ਪਾਰਟੀਆਂ ਦੇ, ਅਤੇ ਉਹਨਾਂ ਪਾਸ ਹੁਣ ਹੋਰ ਕੁਛ ਕਹਿਣ ਨੂੰ ਬਚਿਆ ਨਹੀਂ, ਸਿਰਫ ਇਹੀ ਕਹਿੰਦੇ ਵੀ ਇਹ ਐਲਾਨ ਹੀ ਕਰਦਾ, ਜਦਕਿ ਅਸੀਂ ਐਲਾਨ ਨਹੀਂ ਕਰਦੇ ਲਾਗੂ ਕਰਦੇ। ਇਹ ਮੈਂ ਪੁਰਾਣੇ ਜਿਹੜੇ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਉਹਨਾਂ 'ਚੋਂ ਕੁਛ ਫੈਸਲੇ ਦੱਸੇ, ਹੁਣ ਮੈਂ ਨਵੇਂ ਫੈਸਲੇ ਜਿਹੜੇ ਲਾਗੂ ਕੀਤੇ ਹੈ ਉਹ ਤੁਹਾਨੂੰ ਦੱਸਣ ਜਾ ਰਿਹਾ। ਮਿਡ ਡੇ ਮੀਲ ਵਰਕਰ, ਇਹਨਾਂ ਦੀ
2200 रुपए पहला मिलता सी इन्हों ऐसी इन्हों बधा के 3000 रुपया कर दिता है। ये लगभग 46000 वर्कर है पंजाब दे विच मिड डे मील जिहड़े स्कूलों दे विच बनाउंदे है, गरीब लोग है उन्होंने सिर्फ 2200 रुपया दिता जाता सी, असी इकट्ठा 800 रुपया बधा के उन्हों का 3000 कर दिता है, नाल नोटिफिकेशन कर दी है। इस तरह इस महीने तो मिलने लग जाएगा आशा वर्कर 21418 आशा वर्कर है, 42205 मिडे वर्कर है, जेडे 21000 आशा वर्कर है उन्होंने सिर्फ कमीशन मिलता सी, फिक्स पैसा कोई नहीं सी मिलता, बहुत घट पैसे उन्होंने बनते सी, लेकिन वो बेचारियां रोज जांदियां रोज काम करदियां गुजारे जोगे पैसे नहीं सी मिलते। ऐसी कमीशन दे नाल नाल अपने सरकार वालों 2500 रुपया उन्होंने बखरा देना दा तय कर दिता है, इस महीने तो मिलन लग जाएगा, कानून बना दिता है। पंजाब दे विच जनरल वर्ग दे भी गरीब हैं, गरीब गरीब है किसी जात बरादरी या धर्म का होवे, इस करके असी पंजाब राज जनरल वर्ग कमीशन की स्थापना की है, जेडे कि असी कैबिनेट दे विच पास करके नोटिफिकेशन कर दी है। इस दे अहुदेदार चेयरमैन भी लगा दिता है, बाकी अहुदेदार कुछ दिनों लग जाएंगे। सरकार वालों मलेरकोटला विखे हज हाउस की स्थापना की जा रही है, उहदे वास्ते जगह की शनाख्त हो गई है। अगला फैसला जल सप्लाई अते सैनीटेशन विभाग ग्राम पंचायत ग्राम पंचायत जल अते सैनीटेशन कमेटियां वालों संचालित जल सप्लाई स्कीमां दे खपतकारां दे पानी दे बिलां दे बकाए माफ कीते हैं। पिछली बार जदों असीं फैसला कीता तां अग्गे नूं 50 रुपए रेट करता सी, टैंकियां दे बिल माफ करते सी, लेकिन पानी दे बकाए नहीं सी माफ होए शहरां ते पिंडां दे, उन्हां दी असीं नोटिफिकेशन करती है कि पानी दे पुराने बकाए चाहे उस सीवरेज दे पुराने बकाए ते पानी दे दोनों दे ये असीं टोटल माफ कर दिते हैं, हुण ये अग्गे नूं जमा कराउण दी लोड़ नहीं है। इसे तरह नंबरदारां दा बड़ा भारी मसला सी, उन्हां दी डिमांड सी कि सानूं जद्दी पुश्ती कीता जावे, असीं उस दा हल कढ़िया हाई कोर्ट दी रोक होण करके असीं जद्दी पुश्ती सीधा नहीं कर सके, लेकिन उन्हां नूं असीं अलाउ करता है कि सरबराही अपने बेटे नूं 5 साल तक दी दे सकदे, उहदा एक्सपीरियंस बन जाएगा 5 साल वास्ते, अपने जींदे जी अपने मुंडे नूं उह नंबरदार बना सकदे। ते जदों उन्हां तों बाद एप्लीकेशनां लईआं जाणगीआं तां एक्सपीरियंस नूं तरजीह दित्ती जाएगी, जिहड़ा उह 5 साल तक दा एक्सपीरियंस हो जाएगा उहदे करके फिर उही बनेगा। इस करके ਲੈ ਲੈ ਨੰਬਰਦਾਰੀ ਆਪਾਂ ਕਿਆ ਕਿਆ ਕਰਾਂਗੇ ਤੁਹਾਨੂੰ ਪਤਾ, ਲੇਕਿਨ ਨੰਬਰਦਾਰੀ ਨੰਬਰਦਾਰਾਂ ਦੇ ਘਰ ਰਹੇਗੀ, ਅਸੀਂ ਇਹ ਕਰ ਦਿੱਤਾ। ਰਾਜਾ ਸੰਸੀ ਅੰਮ੍ਰਿਤਸਰ ਨੂੰ ਸਬ ਤਹਿਸੀਲ ਬਣਾ ਦਿੱਤਾ, ਕੜੂਆ ਮੋਹਾਲੀ ਦੇ ਵਿੱਚ ਮੇਰੇ ਹਲਕੇ ਦਾ ਪਿੰਡ ਹੈ ਉਹਨੂੰ ਅਸੀਂ ਸਬ ਤਹਿਸੀਲ ਬਣਾਇਆ, ਨੋਟੀਫਿਕੇਸ਼ਨਾਂ ਕਰ ਦਿੱਤੀਆਂ, ਇਹ ਲਾਗੂ ਹੈ ਸਾਰਾ ਕੁਛ, ਤੁਹਾਨੂੰ ਮੈਂ ਇੱਕ ਕਾਪੀ ਦੇ ਦਿੱਤੀ ਹੈ, 100 ਦਿਨ 100 ਵੱਡੇ ਫੈਸਲੇ 100 ਮਸਲਿਆਂ ਦਾ ਹੱਲ, ਉਹ ਤੁਹਾਨੂੰ ਨਾਲ ਨਾਲ ਇਹ ਪੂਰੀ ਕਿਤਾਬ ਬਣਾ ਕੇ ਦਿੱਤੀ ਹੈ, ਇਹਦੇ 'ਚ ਨੋਟੀਫਿਕੇਸ਼ਨ ਵੀ ਲੱਗੀ ਵੀ ਹੈ ਲਾਗੂ ਕਰਨ ਦੀ, ਅਤੇ ਨਾਲ ਫੈਸਲਾ ਵੀ ਲਿਖਿਆ ਹੋਇਆ। ਜੇ ਕਿਸੇ ਨੂੰ ਵਹਿਮ ਹੈ ਉਹ ਜਿਹੜੇ ਕਿ ਦੂਸਰੀ ਪਾਰਟੀ ਵਾਲਿਆਂ ਨੂੰ ਹੋ ਸਕਦਾ ਹੈ, ਆਮ ਤੌਰ 'ਤੇ ਦਿੱਲੀ ਗੱਲੀ 'ਤੇ ਕੌਲ ਆ ਸਕਦੀ ਹੈ, ਤਾਂ ਤੁਸੀਂ ਉਹਨਾਂ ਨੂੰ ਚੈੱਕ ਕਰਾ ਸਕਦੇ ਹੋ। ਦੁਰਾਗਲਾ ਗੁਰਦਾਸਪੁਰ ਨੂੰ ਸਬ ਤਹਿਸੀਲ ਬਣਾਇਆ ਜੀ, ਔੜ SBS ਨਗਰ ਨੂੰ ਸਬ ਤਹਿਸੀਲ ਬਣਾਤਾ ਹੈ। COVID-19 ਮਹਾਮਾਰੀ ਦੌਰਾਨ ਕੰਟਰੈਕਟ ਕੈਰੇਜ ਵਾਹਨਾਂ ਧਾਰਮਿਕ ਸੰਸਥਾਵਾਂ ਦੇ ਵਾਹਨਾਂ ਜਿੰਨੀਆਂ ਧਾਰਮਿਕ ਸੰਸਥਾਵਾਂ ਦੀਆਂ ਗੱਡੀਆਂ ਅਤੇ ਕੰਟਰੈਕਟ ਕੈਰੇਜ ਵਾਲੀਆਂ ਗੱਡੀਆਂ ਅਤੇ 35 ਸੀਟਰ ਤੱਕ ਦੀਆਂ ਸਟੇਜ ਕੈਰੀਅਰ ਬੱਸਾਂ ਦੇ ਮੋਟਰ ਵਾਹਨਾਂ ਦਾ ਟੈਕਸ ਤੋਂ ਛੂਟ ਦਿੱਤੀ ਗਈ ਹੈ, ਜਿੰਨੀ ਦੇਰ ਕੋਵਿਡ ਦੇ ਵਿੱਚ ਉਹ ਚੱਲੀਆਂ ਉਹਨਾਂ ਦੇ ਪੁਰਾਣੇ ਟੈਕਸ ਦੇ ਬਕਾਏ ਆ ਜਿਹੜੇ ਉਹ ਮਾਫ ਕੀਤੇ ਗਏ ਆ। ਸਟੇਟ ਕੈਰੇਜ ਬੱਸਾਂ, ਵਿਦਿਅਕ ਅਦਾਰਿਆਂ ਦੀਆਂ ਬੱਸਾਂ ਅਤੇ ਧਾਰਮਿਕ ਸੰਸਥਾਵਾਂ ਦੀਆਂ ਬੱਸਾਂ
ਤੇ ਮੋਟਰ ਵਹੀਕਲ ਟੈਕਸ ਤੋਂ ਛੋਟ ਦਿੱਤੀ ਗਈ ਹੈ। ਇਹ ਵੀ ਅਸੀਂ ਨੋਟੀਫਿਕੇਸ਼ਨ ਕਰਤਾ ਉਹਨਾਂ ਦੇ ਪੁਰਾਣੇ ਟੈਕਸ ਕੋਵਿਡ ਦੇ ਦੌਰਾਨ ਤੇ ਮਾਫ ਕੀਤੇ ਹੈ। ਰਾਜ ਦੇ ਸਾਰੇ ਕਾਲਜ ਵਿਦਿਆਰਥੀਆਂ ਨੂੰ ਮੁਫ਼ਤ ਬੱਸ, ਇਹ ਬੜਾ ਜ਼ਰੂਰੀ ਸੀ। ਜਦ ਮੈਂ ਕਾਲਜ ਦੇ ਵਿੱਚ ਪੜ੍ਹਿਆ ਤਾਂ ਸਾਨੂੰ ਪਾਸ ਮਿਲਦੇ ਸੀ, ਥੋੜ੍ਹੇ ਜਿਹੇ ਪੈਸੇ ਦੇ ਕੇ ਪਾਸ ਬਣ ਜਾਂਦਾ ਸੀ, ਬੱਸ ਦਾ ਕਿਰਾਇਆ ਨਹੀਂ ਸੀ ਲੱਗਦਾ, ਸਾਡਾ ਗੁਜ਼ਾਰਾ ਹੋ ਜਾਂਦਾ ਸੀ ਆਉਣ ਜਾਣ ਦਾ। ਹੁਣ ਉਹ ਨਹੀਂ ਹੈ ਸੀ, ਖਾਸ ਤੌਰ 'ਤੇ ਪ੍ਰਾਈਵੇਟ ਕਾਲਜਾਂ ਅਤੇ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਬੱਚਿਆਂ ਨੂੰ ਬੜੀ ਦਿੱਕਤ ਆਉਂਦੀ ਸੀ ਆਉਣ ਜਾਣ ਦੀ, ਉਹਨਾਂ ਨੂੰ ਬੱਸ ਪਾਸ ਨਹੀਂ ਸੀ ਹੁਣ ਜਾਰੀ ਹੁੰਦੇ, ਉਹਨਾਂ ਦਾ ਕਾਫੀ ਕਿਰਾਇਆ ਲੱਗ ਜਾਂਦਾ ਸੀ, ਬੱਸਾਂ ਮਹਿੰਗੀਆਂ ਹੋ ਗਈਆਂ। ਇਸ ਕਰਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਜਿੰਨਾ ਵੀ ਸਟੂਡੈਂਟ ਹੈ ਕਾਲਜ ਦਾ ਯੂਨੀਵਰਸਿਟੀ ਦਾ, ਚਾਹੇ ਉਹ ਪ੍ਰਾਈਵੇਟ ਕਾਲਜ ਹੈ ਚਾਹੇ ਪ੍ਰਾਈਵੇਟ ਯੂਨੀਵਰਸਿਟੀ ਹੈ, ਚਾਹੇ ਸਰਕਾਰੀ ਕਾਲਜ ਹੈ ਚਾਹੇ ਸਰਕਾਰੀ ਯੂਨੀਵਰਸਿਟੀ ਹੈ, ਉਹਨਾਂ ਦੇ ਅਸੀਂ ਬੱਸਾਂ ਦੇ ਵਿੱਚ ਫਰੀ ਆਉਣ ਜਾਣ ਕਾਲਜ ਤੋਂ ਘਰ ਤੱਕ ਦਾ ਪ੍ਰਦਾਨ ਕਰ ਦਿੱਤਾ, ਉਹਨਾਂ ਨੂੰ ਪਾਸ ਜਾਰੀ ਕੀਤੇ ਜਾਣਗੇ। ਲੇਕਿਨ ਇਹ ਫੈਸਲਾ ਅੱਜ ਤੋਂ ਹੀ ਲਾਗੂ ਕਰ ਦਿੱਤਾ, ਫਿਲਹਾਲ ਉਹ ਆਪਣਾ ਆਈਡੈਂਟੀ ਕਾਰਡ ਦਿਖਾ ਕੇ ਆਉਣ ਜਾਣ ਕਰ ਸਕਦੇ ਹੈ। 31 ਮਾਰਚ ਤੱਕ ਜ਼ਰੂਰੀ ਹੋਏਗਾ ਕਿ ਉਹ ਆਪਣਾ ਬੱਸ ਪਾਸ ਬਣਾ ਲੈਣ, 3 ਮਹੀਨੇ ਬੱਸ ਪਾਸ ਬਣਾਉਣ ਨੂੰ ਦਿੱਤੇ ਹੈ ਅਤੇ ਉਦੋਂ ਤੱਕ ਉਹਨਾਂ ਦਾ ਆਉਣ ਜਾਣ ਫਰੀ। ਅਸੀਂ ਹੁਣ ਆਈਡੈਂਟੀ ਕਾਰਡ 'ਤੇ ਕਰਤਾ, ਆਪਣੀ ਯੂਨੀਵਰਸਿਟੀ ਦਾ ਆਈਡੈਂਟੀ ਕਾਰਡ ਦਿਖਾਓ, ਕਿਉਂਕਿ ਇੱਕ ਤਾਂ ਬਣਨੇ ਨਹੀਂ ਪਾਸ, ਕੋਡ ਲੱਗ ਜਾਣਾ, ਫਿਰ ਕਹਿਣਾ, ਕਈਆਂ ਨੇ ਕਹਿ ਦੇਣਾ ਜੀ ਇਹ ਤਾਂ ਉਹਨੂੰ ਐਲਾਨ ਹੀ ਕੀਤਾ ਸੀ। ਇਸ ਕਰਕੇ ਅਸੀਂ ਨੋਟੀਫਿਕੇਸ਼ਨ 'ਚ ਇਹ ਲਿਖ ਰਹੇ ਹਾਂ ਕਿ ਉਹ ਬੱਸ ਦੇ ਵਿੱਚ ਜਾ ਸਕਦੇ ਆਈਡੈਂਟੀ ਕਾਰਡ ਦਿਖਾ ਕੇ। ਮਿਊਂਸੀਪਲ ਸੀਮਾਵਾਂ ਤੋਂ ਬਾਹਰ ਬਣੀਆਂ ਇਕੱਲੀਆਂ ਇਮਾਰਤਾਂ ਨੂੰ ਜਿਉਂ ਦਾ ਤਿਉਂ ਨਿਯਮਤ ਕੀਤਾ ਹੈ, ਜਿਹੜੀਆਂ ਬਾਹਰ ਬਿਲਡਿੰਗਾਂ ਬਣ ਗਈਆਂ ਉਹਨਾਂ ਨੂੰ ਅਸੀਂ ਰਿਕੋਗਨਾਈਜ਼ ਕਰ ਰਹੇ ਹਾਂ। ਪੰਜਾਬ ਵਿੱਚ EWS ਹਾਊਸਿੰਗ ਸਕੀਮ 2021 ਦੇ ਤਹਿਤ ਆਰਥਿਕ ਪੱਖੋਂ ਕਮਜ਼ੋਰ ਵਰਗਾਂ ਦੇ 25,000 ਮਕਾਨ ਮੁਹੱਈਆ ਕਰਾਉਣ ਦਾ ਫੈਸਲਾ ਕੀਤਾ ਗਿਆ। ਪੰਜਾਬ ਦੇ ਵੱਡੇ ਸ਼ਹਿਰਾਂ ਦੇ ਵਿੱਚ ਗਰੀਬ ਆਦਮੀ ਮਕਾਨ ਨਹੀਂ ਖਰੀਦ ਸਕਦਾ, ਇਸ ਕਰਕੇ ਅਸੀਂ 25,000 ਫਲੈਟ ਪੰਜਾਬ ਸਰਕਾਰ ਵੱਲੋਂ ਬਣਾ ਕੇ ਦੇ ਰਹੇ, ਬਹੁਤ ਹੀ ਨੋਮੀਨਲ ਰੇਟਾਂ 'ਤੇ। ਸਿਰਫ 4,000 ਰੁਪਈਆ ਉਹਨਾਂ ਦੀ ਕਿਸ ਹੋਏਗੀ ਅਤੇ ਉਹਨੂੰ ਜਿਹੜੇ ਘੱਟ ਆਮਦਨ ਵਾਲੇ ਲੋਕ ਹੈ ਉਹਨਾਂ ਨੂੰ 25,000 ਮਕਾਨ ਅਸੀਂ ਦੇ ਰਹੇ। ਜਗ੍ਹਾ ਦੀ ਸ਼ਨਾਖਤ ਹੋ ਗਈ ਹੈ, ਟੈਂਡਰ ਲੱਗ ਗਏ ਹੈ ਅਤੇ ਅਸੀਂ ਹੁਣ ਉਹਨਾਂ ਤੋਂ ਐਪਲੀਕੇਸ਼ਨਾਂ ਲੈ ਕੇ ਲਾਟਰੀ ਸਿਸਟਮ ਦੇ ਨਾਲ ਮਕਾਨ ਜਾਰੀ ਕਰਾਂਗੇ। ਪੰਜਾਬ ਅਪਾਰਟਮੈਂਟ ਅਤੇ ਪ੍ਰੋਪਰਟੀ ਰੈਗੂਲੇਸ਼ਨ ਐਕਟ 1995 ਤਹਿਤ ਅਪਰਾਧਾਂ ਨੂੰ ਕੰਪਾਊਂਡ ਕਰਨ ਲਈ 38 ਅਧੀਨ ਸ਼ਰਤਾਂ ਅਤੇ ਪਾਬੰਦੀਆਂ ਨੂੰ ਦਰਸਾਉਂਦੇ ਨਿਯਮ ਸ਼ਾਮਲ ਕੀਤੇ ਹੈ। ਇਹ ਜਿਹੜਾ ਸਾਡਾ ਪੁੱਡਾ ਹੈ ਉਹਦੇ ਵਿੱਚ ਰਿਲੈਕਸੇਸ਼ਨਾਂ ਦਿੱਤੀਆਂ ਗਈਆਂ ਅਤੇ ਰਾਜ ਵਿੱਚ ਡਿਵੈਲਪਰਾਂ ਨੂੰ ਵਿਆਜ ਵਿੱਚ ਰਾਹਤ 10% ਤੋਂ ਸਧਾਰਨ ਵਿਆਜ ਦਰ ਅਤੇ 3% ਵਾਧੂ ਜੁਰਮਾਨਾ ਵਿਆਜ ਦਰ ਘਟਾ ਕੇ 8.5% ਕਰ ਦਿੱਤੀ ਗਈ ਹੈ। ਇਹ ਵੀ ਪੁੱਡਾ ਨਾਲ ਰਿਲੇਟਡ ਹੈ, ਜਿਹੜੇ ਉਹਨਾਂ ਦੇ ਵਿਆਜ ਦਿੰਦੇ ਸੀ ਉਹ ਅਸੀਂ ਵਿਆਜ ਘੱਟ ਕੀਤੇ ਹੈ। ਰਾਜ ਵਿੱਚ ਡਿਵੈਲਪਰਾਂ ਨੂੰ ਵਿਆਜ ਵਿੱਚ ਰਾਹਤ, ਨਵੇਂ ਪ੍ਰੋਜੈਕਟਾਂ ਲਈ ਵਿਆਜ ਦਰ 10% ਤੋਂ ਘਟਾ ਕੇ 7.5% ਕਰ ਦਿੱਤੀ ਹੈ। ਇਹ ਵੀ ਪੁੱਡਾ ਦਾ ਹੈ। ਅਰਬਨ ਸਟੇਟ ਫੇਜ਼ 2 ਅਤੇ 3 ਬਠਿੰਡਾ ਵਿਖੇ BDA ਜ਼ਮੀਨ ਦੇ ਮੌਜੂਦਾ ਕਾਬਜ਼ਕਾਰਾਂ ਨੂੰ ਜਿਉਂ ਦਾ ਤਿਉਂ ਦੇ ਆਧਾਰ 'ਤੇ ਐਡਜਸਟ ਕੀਤਾ ਜਾ ਰਿਹਾ, ਇਹ ਵੀ ਪੁੱਡਾ ਵੱਲੋਂ ਅਸੀਂ ਕਰ ਰਹੇ ਹਾਂ। ਸਾਰਾਗੜ੍ਹੀ ਦੇ ਬਹਾਦਰ ਸ਼ਹੀਦ ਹਵਾਲਦਾਰ ਸਰਦਾਰ ਈਸ਼ਰ ਸਿੰਘ ਦੇ ਨਾਮ 'ਤੇ ਪਿੰਡ ਝੋਰੜਾ ਲੁਧਿਆਣਾ ਵਿਖੇ ਨਵੇਂ ਹਸਪਤਾਲ ਦੀ ਸਥਾਪਨਾ ਕੀਤੀ ਜਾ ਰਹੀ ਹੈ, ਇਹਦੀ ਨੋਟੀਫਿਕੇਸ਼ਨ ਕਰ ਦਿੱਤੀ ਹੈ, ਜਗ੍ਹਾ ਦੀ ਸ਼ਨਾਖਤ ਹੋ ਗਈ ਹੈ। ਜਨਤਕ ਸਿਹਤ ਸੇਵਾਵਾਂ ਲਈ ਪੰਜਾਬ ਦੇ 13 ਕਮਿਊਨਿਟੀ ਹੈਲਥ ਸੈਂਟਰਾਂ ਨੂੰ ਸਬ ਡਿਵੀਜ਼ਨਲ ਹਸਪਤਾਲਾਂ ਵਿੱਚ ਅਪਗ੍ਰੇਡ ਕੀਤਾ ਗਿਆ ਹੈ। ਇਹਨਾਂ ਦੇ 13 ਦੇ ਇਸਦੇ ਵਿੱਚ ਅਸੀਂ ਨਾਮ ਦੇ ਦਿੱਤੇ ਹੈ, 13 ਹਸਪਤਾਲ ਅਪਗ੍ਰੇਡ ਕਰ ਦਿੱਤੇ ਹੈ। ਜਨਤਕ ਸਿਹਤ ਸੇਵਾਵਾਂ ਲਈ ਪੰਜਾਬ ਦੇ 9 PHC ਨੂੰ ਕਮਿਊਨਿਟੀ ਸੈਂਟਰ ਹੈਲਥ ਸੈਂਟਰ, ਡਿਸਪੈਂਸਰੀਆਂ ਨੂੰ ਕਮਿਊਨਿਟੀ ਹੈਲਥ ਸੈਂਟਰ 9 ਨੂੰ ਬਣਾਇਆ ਗਿਆ ਹੈ ਅਤੇ ਕਮਿਊਨਿਟੀ ਹੈਲਥ ਸੈਂਟਰਾਂ ਨੂੰ ਸਬ ਡਿਵੀਜ਼ਨ ਜਿਹੜੇ ਹਸਪਤਾਲ ਹੈ ਉਹ ਅਸੀਂ ਅਪਗ੍ਰੇਡ ਕੀਤੇ ਹੈ। ਜਿਵੇਂ ਮੇਰੇ ਚਮਕੌਰ ਸਾਹਿਬ ਹੈ ਉੱਥੇ ਅਸੀਂ 9 ਕਰੋੜ ਰੁਪਈਆ ਲਾ ਕੇ ਹਸਪਤਾਲ ਨੂੰ ਅਪਗ੍ਰੇਡ ਕਰ ਰਹੇ, ਇਸੇ ਤਰ੍ਹਾਂ 13 ਕੀਤੇ ਹੈ ਅਤੇ 9 CHC ਨੂੰ ਕੀਤਾ ਹੈ। ਜਨਤਕ ਸਿਹਤ ਸੇਵਾਵਾਂ ਲਈ 7 ਪੇਂਡੂ ਹਸਪਤਾਲਾਂ ਨੂੰ, ਜਿਹੜੇ ਛੋਟੇ ਹਸਪਤਾਲ ਹੈ ਉਹਨਾਂ ਨੂੰ PHC ਬਣਾਇਆ, ਉਹ 7 ਹੈ। ਇਸੇ ਤਰ੍ਹਾਂ ਜਨਤਕ ਸੇ ਇਹ ਜਿਹੜੀਆਂ ਅਸੀਂ ਅਪਗ੍ਰੇਡ ਕੀਤੇ ਹੈ ਇਹਨਾਂ ਵਾਸਤੇ ਅਸੀਂ 775 ਮੈਡੀਕਲ ਅਫਸਰਾਂ ਦੀਆਂ
ਨਵੀਆਂ ਪੋਸਟਾਂ ਵੀ ਕ੍ਰੀਏਟ ਕਰ ਦਿੱਤੀਆਂ ਤਾਂ ਕਿ ਇਹ ਨਾ ਹੋਵੇ ਕਿ ਹਸਪਤਾਲ ਬੜਾ ਕਰ ਦਈਏ ਤਾਂ ਡਾਕਟਰ ਹੋਵੇ ਨਾ ਨਰਸਾਂ ਹੋਵੇ ਨਾ। 775 ਪੋਸਟਾਂ ਵੀ ਅਸੀਂ ਕ੍ਰੀਏਟ ਕਰ ਦਿੱਤੀਆਂ, ਉਹਦਾ ਵੀ ਨੋਟੀਫਿਕੇਸ਼ਨ ਨਾਲ ਲਾਇਆ ਹੋਇਆ। ਇੱਕ ਮੇਰਾ ਡ੍ਰੀਮ ਪ੍ਰੋਜੈਕਟ ਹੈ, ਕੈਪਟਨ ਅਮਰਿੰਦਰ ਸਿੰਘ ਜੀ ਨੇ ਸ਼ੁਰੂ ਕੀਤਾ ਸੀ 2006 ਦੇ ਵਿੱਚ ਚਮਕੌਰ ਸਾਹਿਬ ਦੇ ਵਿੱਚ ਥੀਮ ਪਾਰਕ। ਇਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅਸੀਂ ਉੱਥੇ ਪੂਰੇ ਸਿੱਖ ਇਤਿਹਾਸ ਨੂੰ ਫਿਲਮਾਇਆ। ਮੈਂ ਆਪ ਸਾਰੇ ਪੱਤਰਕਾਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਇਸ ਨੂੰ ਇੱਕ ਵਾਰ ਜ਼ਰੂਰ ਦੇਖ ਕੇ ਆਓ, ਬਹੁਤ ਹੀ ਵਧੀਆ ਦੇਖਣ ਵਾਲੀ ਚੀਜ਼ ਬਣਾਈ ਹੈ। ਤੁਸੀਂ ਇਹ ਸਮਝੋ ਇੱਕ ਨਵਾਂ ਅਜੂਬਾ ਪੰਜਾਬ ਦੇ ਵਿੱਚ ਬਣਿਆ, ਪੂਰੇ ਸਿੱਖ ਇਤਿਹਾਸ ਨੂੰ ਅਸੀਂ ਉੱਥੇ ਫਿਲਮਾਇਆ। ਉਹਦੇ ਵਿੱਚ 11 ਗੈਲਰੀਆਂ ਬਣਾਈਆਂ ਗਈਆਂ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ, ਅਤੇ ਉਸ ਤੋਂ ਬਾਅਦ ਬੰਦਾ ਬਹਾਦਰ ਜੀ ਦੇ ਸਰੰਦ ਨੂੰ ਫਤਿਹ ਕਰਨ ਤੱਕ ਦੀ ਜਿਹੜੀ ਹਿਸਟਰੀ ਹੈ, ਸਿੱਖ ਇਤਿਹਾਸ ਹੈ, ਉਹ ਉਸ ਨੂੰ ਉੱਥੇ ਫਿਲਮਾਇਆ ਗਿਆ। ਮੈਂ ਪੰਜਾਬੀ, ਅੱਜ ਉੱਥੇ ਬਹੁਤ ਜ਼ਿਆਦਾ ਰਸ਼ ਹੈ, ਹਰ ਕੋਈ ਦੇਖਣ ਆ ਰਿਹਾ, ਲੇਕਿਨ ਇੱਕ ਦਿਨ ਦੇ ਵਿੱਚ 11 ਗੈਲਰੀਆਂ ਹੈ, ਉਹਦੇ 'ਚ ਇੱਕ ਗੈਲਰੀ 'ਚ ਇੱਕ ਵਾਰ 40 ਬੰਦੇ ਹੀ ਬੈਠ ਸਕਦੇ ਹੈ, ਅਤੇ 440 ਇੱਕ ਵਾਰ ਨਿਕਲਦੇ ਹੈ, 2 ਘੰਟੇ ਦਾ ਸ਼ੋ ਹੈ। ਇਸ ਤਰ੍ਹਾਂ ਅਸੀਂ 7 ਸ਼ੋ ਰੋਜ਼ ਚਲਾਉਂਦੇ, ਸੋ ਲਗਭਗ 50,000 ਬੰਦਾ ਥੋੜ੍ਹੇ ਦਿਨਾਂ 'ਚ ਉਹਨੂੰ ਦੇਖ ਚੁੱਕਿਆ। ਇਹ ਇੱਕ ਬਹੁਤ ਬੜੀ ਅਤੇ ਅਹਿਮ ਸੌਗਾਤ ਅਸੀਂ ਪੰਜਾਬੀਆਂ ਨੂੰ, ਦੇਸ਼ ਨੂੰ, ਦੁਨੀਆਂ ਨੂੰ ਅਤੇ ਸਿੱਖ ਕੌਮ ਨੂੰ ਦਿੱਤੀ ਹੈ। ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਤੁਸੀਂ ਵੀ ਸਾਰੇ ਜਾਣੇ ਇਸ ਨੂੰ ਦੇਖ ਕੇ ਆਓ। ਇਹਦਾ ਨਾਮ ਰੱਖਿਆ ਹੈ ਸੀ ਦਾਸਤਾਨੇ ਸ਼ਹਾਦਤ। ਇਹਦੇ ਅਸੀਂ ਸਟਾਫ ਵੀ ਭਰਤੀ ਕਰਨ ਵਾਸਤੇ ਰੱਖ ਲਿਆ ਹੈ। ਪੰਜਾਬ ਵਿੱਚ ਫਿਲਮ ਅਤੇ ਸੰਗੀਤ ਉਦਯੋਗ ਨੂੰ ਹੁਦਾਰਾ ਦੇਣ ਲਈ ਪੰਜਾਬੀ ਫਿਲਮ ਅਤੇ ਟੈਲੀਵਿਜ਼ਨ ਵਿਕਾਸ ਕੌਂਸਲ ਦੀ ਸਥਾਪਨਾ ਕੀਤੀ ਹੈ। ਪੰਜਾਬੀ ਮਿਊਜ਼ਿਕ ਦੁਨੀਆ ਦੇ ਵਿੱਚ ਅੱਜ ਸਭ ਤੋਂ ਮਸ਼ਹੂਰ ਮਿਊਜ਼ਿਕ ਹੈ। ਬਾਲੀਵੁੱਡ ਦੀਆਂ ਫਿਲਮਾਂ ਵੀ ਪੰਜਾਬੀ ਮਿਊਜ਼ਿਕ ਤੋਂ ਬਿਨਾਂ ਨਹੀਂ ਚੱਲਦੀਆਂ। ਪੰਜਾਬੀ ਫਿਲਮਾਂ ਨੇ ਬਹੁਤ ਨਾਮਣਾ ਖੱਟਿਆ ਹੈ ਅਤੇ ਬਹੁਤ ਤਰੱਕੀ ਕੀਤੀ ਹੈ, ਪੰਜਾਬੀ ਮਿਊਜ਼ਿਕ ਨੇ ਵੀ ਕੀਤੀ ਹੈ। ਇਸ ਲਈ ਅਸੀਂ ਪੰਜਾਬ ਦੇ ਵਿੱਚ ਪੰਜਾਬੀ ਫਿਲਮ ਅਤੇ ਟੈਲੀਵਿਜ਼ਨ ਵਿਕਾਸ ਕੌਂਸਲ ਬਣਾਈ ਹੈ, ਇਹਦੀ ਸਥਾਪਨਾ ਹੋ ਗਈ ਹੈ, ਇਹਦੇ ਅਹੁਦੇਦਾਰ ਅਸੀਂ 1-2 ਦਿਨਾਂ 'ਚ ਲਾ ਲਾਂਗੇ। ਜਿਸ ਤਰੀਕੇ ਦੇ ਨਾਲ ਭਗਵਦ ਗੀਤਾ ਅਤੇ ਰਮਾਇਣ ਅਤੇ ਅਧਿਐਨ ਸੈਂਟਰ ਬਣਾਇਆ ਗਿਆ, ਉਸੇ ਤਰ੍ਹਾਂ ਸ਼੍ਰੀ ਗੁਰੂ ਰਵਿਦਾਸ ਬਾਣੀ ਅਧਿਐਨ ਸੈਂਟਰ ਕਮੇਟੀ ਬਣਾ ਕੇ ਡੇਰਾ ਸੱਚ ਬੱਲਾਂ ਵਿਖੇ ਜਲੰਧਰ ਵਿਖੇ ਗੁਰੂ ਰਵਿਦਾਸ ਦੀ ਬਾਣੀ ਦਾ ਅਧਿਐਨ ਸੈਂਟਰ ਅਸੀਂ ਬਣਾ ਰਹੇ ਹਾਂ। ਉਹਦੀ ਕਮੇਟੀ ਬਣਾ ਦਿੱਤੀ ਹੈ, ਜ਼ਮੀਨ ਲੈਣ ਲਈ ਉਹਨਾਂ ਨੂੰ ਅਸੀਂ 25 ਕਰੋੜ ਰੁਪਇਆ ਦੇ ਦਿੱਤਾ। ਇਸੇ ਤਰ੍ਹਾਂ ਵਾਲਮੀਕ ਜੀ ਦਾ ਪਨੋਰਮਾ ਵਾਲਮੀਕ ਸਥਲ ਅੰਮ੍ਰਿਤਸਰ ਵਿਖੇ ਤਿਆਰ ਕੀਤਾ ਜਾ ਰਿਹਾ। ਖੇਤੀਬਾੜੀ ਸਾਲ 22-23 ਲਈ ਅਨਾਜ ਦੀ ਢੋਟਵਾਈ ਲਈ ਸੋਧੀ ਪਾਲਿਸੀ ਨੂੰ ਲਾਗੂ ਕਰ ਦਿੱਤਾ ਹੈ। ਕੰਟਰੈਕਟ ਤੇ ਕੰਮ ਕਰ ਰਹੇ ਸਫਾਈ ਸੇਵਕਾਂ ਦੀ ਬਹੁਤ ਡਿਮਾਂਡ ਸੀ, ਸੀਵਰਮੈਨਾਂ ਦੀ ਬਹੁਤ ਡਿਮਾਂਡ ਸੀ, ਤੇ ਜਿਹੜੇ ਟਰਾਲੀ ਚਲਾਉਂਦੇ ਗੰਦਗੀ ਢੋਣ ਵਾਲੇ ਡਰਾਈਵਰ, ਉਹਨਾਂ ਦੀ ਬੜੀ ਡਿਮਾਂਡ ਸੀ ਕਿ ਸਾਨੂੰ ਪੱਕਾ ਕਰੋ। ਅਸੀਂ ਨੋਟੀਫਿਕੇਸ਼ਨ ਕਰ ਦਿੱਤਾ ਹੈ, ਮਿਊਂਸੀਪਲ ਕਮੇਟੀਆਂ ਦੇ ਮਤੇ ਆ ਗਏ ਹੈ। ਲੁਧਿਆਣੇ ਦੇ ਵਿੱਚ 2400 ਬੰਦਾ ਪੱਕਾ ਹੋਇਆ ਤੇ ਹਰ ਸ਼ਹਿਰ ਦੇ ਜਿਹੜੇ ਸੀਵਰਮੈਨ ਤੇ ਸਫਾਈ ਕਰਮਚਾਰੀ ਹੈ ਉਹਨਾਂ ਨੂੰ ਅਸੀਂ ਪੱਕਾ ਕਰ ਰਹੇ ਹਾਂ, ਬਹੁਤੇ ਜ਼ਿਆਦਾ ਹੋ ਚੁੱਕੇ ਹੈ। ਡਾਇਰੈਕਟੋਰੇਟ ਆਫ ਇੰਡਸਟਰੀ ਤੋਂ ਪ੍ਰਾਪਤ ਹੋਏ ਪਲਾਟਾਂ ਦੇ ਡਿਫਾਲਟਰਾਂ ਲਈ ਇੱਕ ਮੁਕਤ ਸਮਝੌਤਾ ਸਕੀਮ ਅਸੀਂ ਲਾਗੂ ਕੀਤੀ ਹੈ। ਪੰਜਾਬ ਲਘੂ ਉਦਯੋਗ ਅਤੇ ਨਿਰਯਾਤ ਕਾਰਪੋਰੇਸ਼ਨ ਅਧੀਨ ਫੋਕਲ ਪੁਆਇੰਟਾਂ ਵਿੱਚ ਡਿਫਾਲਟਰ ਪਲਾਟਾਂ ਲਈ ਇੱਕ ਮੁਕਤ ਸਮਝੌਤਾ ਸਕੀਮ ਲਾਗੂ ਕੀਤੀ ਹੈ। ਸਰਕਾਰੀ ਏਡਿਡ ਕਾਲਜਾਂ ਵਿੱਚ ਸਹਾਇਕ ਪ੍ਰੋਫੈਸਰਾਂ ਅਤੇ ਨਾਨ ਟੀਚਿੰਗ ਸਟਾਫ ਦੀਆਂ 1925 ਅਸਾਮੀਆਂ ਰੈਗੂਲਰ ਕੀਤੀਆਂ। ਇਹਦਾ ਕਾਰਨ ਇਹ ਹੈ ਕਿ ਮੈਂ ਵੀ ਏਡਿਡ ਸਕੂਲ ਦੇ ਵਿੱਚ ਪੜ੍ਹਿਆ, ਖਾਲਸਾ ਸਕੂਲ ਖਰੜ, ਕਿਤੇ ਐ ਨਾ ਉਹ ਕਹਿ ਦੇਣ ਯਾਰ ਇਹ ਹੁਣ ਇੱਥੇ ਵੀ ਪੜ੍ਹਿਆ, ਇਹ ਵੀ ਹੋ ਜਾਏਗਾ। ਲੇਕਿਨ ਮੈਂ ਖਾਲਸਾ ਸਕੂਲ ਖਰੜ ਦੇ ਵਿੱਚ 6ਵੀਂ ਤੋਂ 11ਵੀਂ ਤੱਕ ਪੜ੍ਹਿਆ। ਏਡਿਡ ਸਕੂਲ ਮਰ ਰਹੇ ਸੀ, ਇਹਨਾਂ ਦੇ ਟੀਚਰਾਂ ਦੀਆਂ ਪੋਸਟਾਂ ਖਤਮ, ਇਹ ਸੀ ਵੀ ਜਿਹੜਾ ਰਿਟਾਇਰ ਹੋ ਗਿਆ ਗਈ ਪੋਸਟ ਵੀ ਗਿਰ ਨਾਲੇ ਗਈ, ਇਹ ਅਸੀਂ ਰਿਵਾਈਵ ਕਰਤਾ ਸਾਰਾ ਕੁਛ।
इन्हों मुड़ तो सुरजीत कर दिता है जेडे एडेड स्कूल है। सरहाला रणुआ बंगा विखे सरकारी कॉलेज खोलिया गया है। आदमपुर जलंधर विखे श्री कांशी राम जी जिन्होंने बी एस पी पार्टी बनाई उन्होंने नाम से असी सरकारी कॉलेज खोल रहे हैं। जगह की शनाखत हो गई है, सरकार ने फैसला ले लिया है, पैसे बखरे अलॉट कर दिते गए हैं। श्री कांशी राम सरकारी कॉलेज आदमपुर सारे प्राइवेट एडिड स्कूलों अते कॉलेजों लई छेवां पे कमीशन लागू किया है। लखमीपुर खीरी दे मंदभागी घटना विच मारे गए चार किसानों नूं ते एक पत्रकार नूं 50-50 लाख रुपए की ग्रांट भेजी गई है। तीन काले खेती कानूनों के विरोध में शहीद होए बहादुर किसानों की याद नूं समर्पित किसान समारक बनाउण दा फैसला किया है। किसान यूनियन आईयां सी उन्हां नूं ऐसी बेनती की है तुसीं दस दो कित्थे बनाउणी आ, लेकिन असीं गिद्दड़वाहे च 5 एकड़ जगह देख ली है। किसानां जिहड़े उत्थे शहीद होए है ते जिहड़ा इस घर चलिया इस नूं पूरे तरह उहदे विच फिल्माया भी जाएगा, एक सदीवी यादगार इस दी बनाई जाएगी। ते आखिर च मैं दसना चाहुंदा हां कि नशियां विरुद्ध लड़ाई नूं असीं अंत पड़ा तक लिजाणा ते दोषियां विरुद्ध FIR कर दित्ती गई है। ते नशियां दी लड़ाई दे विच पंजाब सरकार किसी तरह की कसर नहीं छड्डेगी। जिहड़े लोग जिन्हां नूं बड़ियां मच्छियां कहा जांदा है, जिन्हां ने पंजाब नूं लुट्टिया ते कुट्टिया, जिन्हां ने पंजाब दीआं मावां दीआं कुखां गाड़ियां, जिन्हां ने पंजाब दी नौजवानी नूं बर्बाद कीता, उन्हां नूं असीं कानून दे सिकंजे चों भज्जण नहीं देवांगे। ते कानून अपना काम करेगा, किसे नाल दरैत लागबाजी या राजनीति नहीं की जाएगी। जिहड़ा इन्हां कम्मां च है उसनूं बख्शिया नहीं जाएगा। इस दे लई ये 100 फैसले मैं तुहानूं दित्ते हैं, लेकिन फैसले साढ़े इस तो भी ज़्यादा हो चुके हैं। मैं फिर 4 तरीक नूं तुहाडे नाल मिलांगा, लेकिन फैसलों तो बाहर जिहड़े मैं इन्हां फैसलों च निकलाए चंडीगढ़ दे विच मेरे पत्रकार भरा रहिंदे आ, उन्होंने मैनूं हुक्म करिया सी कि साडियां भी कुछ डिमांडा हैगियां। उन्हां दीआं 3 डिमांडा मैं तुहानूं गुणा रहा जिहड़ियां असीं पास कर दित्तियां, ਉਹ ਮੈਂ ਤੁਹਾਨੂੰ ਬੋਲ ਕੇ ਸੁਣਾ ਰਿਹਾ। ਕਿਉਂਕਿ ਪੱਤਰਕਾਰ ਤੋਂ ਬਿਨਾਂ ਡੈਮੋਕਰੇਟਿਕ ਸਿਸਟਮ ਨਹੀਂ ਚੱਲ ਸਕਦਾ, ਕਾਮਯਾਬ ਨਹੀਂ ਹੋ ਸਕਦਾ। ਅਤੇ ਚੰਗੇ ਪੱਤਰਕਾਰ ਚੰਗੇ ਸਮਾਜ ਨੂੰ ਸਿਰਜਦੇ ਹੈ, ਚੰਗੇ ਪੱਤਰਕਾਰ ਰਾਜਨੀਤੀ ਨੂੰ ਸੇਝ ਦਿੰਦੇ ਹੈ, ਸੇਧ ਦਿੰਦੇ ਹੈ। ਚੰਗਰ ਪੱਤਰਕਾਰੀ ਦੇ ਨਾਲ ਸਰਕਾਰਾਂ ਚੰਗੇ ਤਰੀਕੇ ਨਾਲ ਕੰਮ ਕਰਦੀਆਂ। ਇਸ ਲਈ ਵੈਟਰਨ ਪੱਤਰਕਾਰਾਂ ਲਈ ਮਾਸਿਕ ਵਿੱਤੀ ਸਹਾਇਤਾ 12,000 ਰੁਪਏ ਪ੍ਰਤੀ ਮਹੀਨਾ ਤੋਂ ਵਧਾ ਕੇ 15,000 ਰੁਪਏ ਪ੍ਰਤੀ ਮਹੀਨਾ ਕੀਤੀ ਜਾਂਦੀ ਹੈ। ਮੁਫ਼ਤ ਬੱਸ ਸਫ਼ਰ ਸਹੂਲਤਾਂ ਵਿੱਚ ਚੰਡੀਗੜ੍ਹ ਸਥਿਤ ਪੱਤਰਕਾਰਾਂ ਨੂੰ 3200 ਰੁਪਏ ਤੋਂ ਵਧਾ ਕੇ 4,000 ਰੁਪਏ ਅਤੇ ਫੀਲਡ ਸਥਿਤ ਮਾਨਤਾ ਪ੍ਰਾਪਤ ਪੱਤਰਕਾਰਾਂ ਦੀ ਮੁਫ਼ਤ ਬੱਸ ਸਫ਼ਰ ਸਹੂਲਤ 2400 ਰੁਪਏ ਤੋਂ ਵਧਾ ਕੇ 3,000 ਰੁਪਏ ਕੀਤੀ ਜਾਂਦੀ ਹੈ। ਹੈਲਥ ਇੰਸ਼ੋਰੈਂਸ ਤਹਿਤ ਆਉਂਦੇ ਮਾਨਤਾ ਪ੍ਰਾਪਤ ਅਤੇ ਪੀਲਾ ਕਾਰਡ ਧਾਰਕ ਪੱਤਰਕਾਰਾਂ ਦੇ 5 ਲੱਖ ਰੁਪਏ ਤੋਂ ਵੱਧ ਦੇ ਇਲਾਜ ਉੱਤੇ ਆਉਣ ਵਾਲੇ ਖਰਚੇ ਨੂੰ ਸਰਕਾਰ ਵੱਲੋਂ ਸਹਿਣ ਕੀਤਾ ਜਾਏਗਾ। ਇਹ 3 ਡਿਮਾਂਡਾਂ ਪੱਤਰਕਾਰ ਯੂਨੀਅਨ ਨੇ ਦਿੱਤੀਆਂ ਸੀ, ਲੇਕਿਨ 2 ਡਿਮਾਂਡਾਂ ਹੋਰ ਹੈ ਜਿਹੜੀਆਂ ਕਿ ਅੰਡਰ ਪ੍ਰੋਸੈਸ ਹੈ। ਸੋ ਇਹ ਸਾਡਾ 100 ਦਿਨ ਦਾ ਰਿਪੋਰਟ ਕਾਰਡ ਹੈ। ਅਸੀਂ ਜਿੰਨੀਆਂ 100 ਦਿਨਾਂ ਦੇ ਵਿੱਚ ਕੈਬਨਿਟ ਮੀਟਿੰਗਾਂ ਕਰੀਆਂ ਉਨੀਆਂ 5 ਸਾਲ 'ਚ ਨਹੀਂ ਹੋਈਆਂ। ਅਸੀਂ ਪਹਿਲਾਂ ਜਿਹੜਾ ਮੁੱਖ ਮੰਤਰੀ ਸੀ ਉਹਦੇ ਬਾਰੇ ਪੁੱਛਦੇ ਸੀ ਵੀ ਯਾਰ ਇਹ ਜਾਗਦਾ ਕਾਹਦਾ, ਮੈਨੂੰ ਪੁੱਛਦੇ ਸੌਂਦਾ ਕਾਹਦਾ। ਅਸੀਂ ਦਿਨ ਰਾਤ ਮਿਹਨਤ ਕਰਕੇ ਹੁਣ ਸਾਡਾ ਅੱਜ ਵੀ ਦਫ਼ਤਰ ਲੱਗਿਆ ਹੋਇਆ, ਕੱਲ੍ਹ ਨੂੰ ਵੀ ਲੱਗਣਾ। ਅਤੇ ਪਹਿਲੀ ਵਾਰ ਹੈ ਕਿ ਛੁੱਟੀ ਵਾਲੇ ਦਿਨ ਵੀ ਖਜ਼ਾਨਾ ਖੁੱਲ੍ਹਾ ਹੈ ਸਾਡਾ, ਅੱਜ ਸਾਡਾ ਖਜ਼ਾਨਾ ਖੁੱਲ੍ਹਾ। ਇਸ ਕਰਕੇ ਜਿਹੜੇ ਕਹਿੰਦੇ ਸੀ ਜੀ ਖਜ਼ਾਨਾ ਖਾਲੀ ਹੈ, ਅਸੀਂ ਅੱਜ ਹੁਣ ਛੁੱਟੀਆਂ ਵਾਲੇ ਦਿਨ ਵੀ ਖੋਲ੍ਹ ਕੇ ਰੱਖਦੇ। ਪੰਜਾਬ ਨੂੰ ਇੱਕ ਨਵੀਂ ਦਿਸ਼ਾ ਦੇਣ ਦਾ ਸਾਡਾ ਇੱਕ ਤਕੜਾ ਉਪਰਾਲਾ ਹੈ। ਆਉਣ ਵਾਲੇ ਸਮੇਂ 'ਚ ਸਾਡਾ ਕਿਆ ਸੋਚ ਹੋਏਗੀ ਇਹ ਵੀ ਅਸੀਂ ਇਲੈਕਸ਼ਨ ਤੋਂ ਪਹਿਲਾਂ ਦੱਸਾਂਗੇ। ਫਿਲਹਾਲ ਅਸੀਂ ਸਰਕਾਰ ਦੇ ਤਾੜੇ ਨੂੰ ਸਿੱਧਾ ਕਰਨ ਲੱਗੇ ਹੋਏ ਜਿਹੜਾ ਇਹਨਾਂ ਨੇ ਉਲਝਾਇਆ ਹੋਇਆ ਸੀ। ਹੁਣ ਅਸੀਂ ਸਿੱਧੀ ਗੱਡੀ ਤੋਰ ਲਈ 842
ਨਵੀਆਂ ਬੱਸਾਂ ਪਾਈਆਂ। ਮੈਂ ਉਸ ਦਿਨ ਕਿਹਾ ਸੀ ਯਾਰ ਇਹ ਕਹਿੰਦੇ ਜੀ ਇਹ ਮੱਝਾਂ ਵੀ ਚੋ ਲੈਂਦਾ, ਇਹ ਕਹਿੰਦੇ ਜੀ ਇਹ ਰਿਕਸ਼ਾ ਵੀ ਚਲਾ ਲੈਂਦਾ। ਮੈਂ ਕਿਹਾ ਮੈਂ ਅੱਜ ਦਿਖਾ ਰਹਾਂ ਕਿ ਮੈਂ ਬੱਸ ਵੀ ਚਲਾ ਲੈਂਦਾ। ਉਹਦੇ ਨਾਲ ਬੱਸ ਚਲਾ ਕੇ ਦਿਖਾਈ ਹੈ ਅਤੇ 842 ਬੱਸਾਂ ਅਸੀਂ ਇਹਨਾਂ 100 ਦਿਨਾਂ ਵਿੱਚ ਹੀ ਪਾਸ ਕੀਤੀਆਂ, ਇਹਨਾਂ ਦੇ ਵਿੱਚ ਹੀ ਖਰੀਦੀਆਂ, ਇਹਨਾਂ ਵਿੱਚ ਹੀ ਚੈਸੀਆਂ ਖਰੀਦ ਕੇ ਬੱਸਾਂ ਬਣਾਈਆਂ ਅਤੇ ਇਹਨਾਂ ਦੇ ਵਿੱਚ ਹੀ ਅਸੀਂ ਚਲਾ ਦਿੱਤੀਆਂ। ਅਤੇ ਇਹਨਾਂ ਦਿਨਾਂ ਵਿੱਚ ਜਿਹੜੇ ਨਜਾਇਜ਼ ਬੱਸਾਂ ਚੱਲਦੀਆਂ ਸੀ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ। ਇਸ ਕਰਕੇ ਅਸੀਂ ਪਾਰਦਰਸ਼ੀ ਸਰਕਾਰ ਦੇਣੀ ਹੈ, ਕਰਪਸ਼ਨ ਰਹਿਤ ਸਰਕਾਰ ਦੇਣੀ ਹੈ। ਬਹੁਤ ਸਾਰੇ ਬੰਦਿਆਂ ਨੂੰ ਅਸੀਂ ਫੜ ਕੇ ਅੰਦਰ ਕੀਤਾ ਜਿਹੜੇ ਕਰਪਸ਼ਨ ਕਰਦੇ ਹੈ, ਨਸ਼ੇ ਵੇਚਣਾ ਇਹਦੇ ਪਿੱਛੇ ਪਏ ਹੈ। ਅਤੇ ਨਾਲ ਨਾਲ ਅਸੀਂ ਇੱਕ ਅੱਛਾ ਪ੍ਰਸ਼ਾਸਨ ਦੇਣਾ ਅਤੇ ਲੋਕਾਂ ਨੂੰ ਲਾਈਵਲੀਹੁੱਡ ਲਈ ਸਹੀ ਜੀਵਨ ਦੇਣ ਲਈ ਉਹਨਾਂ ਨੂੰ ਸਸਤੀ ਹਰ ਚੀਜ਼ ਮੁਹੱਈਆ ਕਰਾਉਣੀ ਹੈ ਤਾਂ ਕਿ, ਕਿਉਂਕਿ ਜਿਹੜਾ ਸਰਕਾਰ ਦਾ ਪੈਸਾ ਉਹ ਲੋਕਾਂ ਦੇ ਘਰ ਜਾਣਾ ਚਾਹੀਦਾ, ਕਿਸੇ ਇੱਕ ਦੇ ਘਰ ਨਹੀਂ ਜਾਣਾ ਚਾਹੀਦਾ। ਇਸ ਕਰਕੇ ਉਹ ਸਰਕਾਰ ਦੇ ਪੈਸੇ ਨੂੰ ਅਸੀਂ ਦਾ ਖਜ਼ਾਨਾ ਲੋਕਾਂ ਵੱਲ ਨੂੰ ਖੋਲ੍ਹਿਆ ਅਤੇ ਹੁਣ ਲੋਕਾਂ ਦੇ ਘਰ ਸਰਕਾਰ ਦਾ ਖਜ਼ਾਨਾ ਜਾਣ ਲੱਗਿਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਨਵੇਂ ਸਾਲ ਦੀ ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ। ਦੇਖੋ ਮੈਂ ਫਿਰ ਕਹਿ ਰਿਹਾ ਕਿ ਰੇਤਾ 5.5 ਰੁਪਏ ਦਰਿਆ ਦੇ ਵਿਕਦਾ, ਖੱਡ ਤੇ ਵਿਕਦਾ। ਕੋਈ ਬੰਦਾ ਵੀਡੀਓ ਪਾ ਦੇਵੇ ਮੈਂ ਉਹਨੂੰ 25,000 ਰੁਪਇਆ ਸਰਕਾਰ ਵੱਲੋਂ ਇਨਾਮ ਦੇ ਰਿਹਾ ਆਪਣੇ ਵੱਲੋਂ ਨਹੀਂ। ਅਤੇ ਵਾਕਈ 5.5 ਰੁਪਏ ਵਿਕ ਰਿਹਾ। ਦੂਸਰਾ ਕੇਬਲ ਦਾ ਜੇ ਅਸੀਂ ਮਸਲਾ ਛੇੜਿਆ ਨਹੀਂ, ਸਿੱਧੂ ਸਾਹਿਬ ਨੇ ਕਾਨੂੰਨ ਇਹਦੇ 'ਤੇ ਬਣਾਇਆ ਸੀ ਲੇਕਿਨ ਉਹ ਅਪ ਟੂ ਮਾਰਕ ਨਹੀਂ ਬਣਿਆ। ਉਹ ਵੀ 2 ਸਾਲ ਮੰਤਰੀ ਰਹੇ ਨਹੀਂ ਬਣਿਆ, ਲੇਕਿਨ ਇਹ ਕੇਂਦਰ ਦਾ ਹੋਣ ਕਰਕੇ ਮੈਂ ਕਿਹਾ ਸੀ 100 ਰੁਪਇਆ ਵਿੱਚੋਂ ਮੈਨੂੰ ਆ ਕੇ ਮਿਲੇ ਕਿ ਜੀ 150 ਕਰੋ। ਅਸੀਂ ਇਹਦੇ ਬਾਰੇ ਵਿਚਾਰ ਕਰ ਰਹੇ ਕੇਬਲ ਦਾ ਕੋਈ ਸਹੀ ਕਾਨੂੰਨ, ਕਿਉਂਕਿ ਕੇਂਦਰ ਦੇ ਅਧਿਕਾਰ ਖੇਤਰ ਰੇਟ ਹੈ, ਸਾਡੇ ਅਧਿਕਾਰ ਖੇਤਰ ਹੈ ਨਹੀਂ। ਇਹਦੇ ਬਾਰੇ ਅਸੀਂ ਬਣਾ ਰਹੇ ਹਾਂ। ਬਾਕੀ ਤੁਸੀਂ ਰੇਤੇ ਦੀ ਗੱਲ ਕੀਤੀ, ਤੁਸੀਂ ਬੇਅਦਬੀ ਦੀ ਗੱਲ ਕੀਤੀ, ਬੇਅਦਬੀ ਦਾ ਕੇਸ ਹੈ ਜਿਹੜਾ ਉਹ ਅਸੀਂ ਬਹੁਤ ਅੱਗੇ ਵਧਾ ਲਿਆ। ਮੈਂ ਦਰਬਾਰ ਦੇਖੋ ਕਪੂਰਥਲੇ ਦੇ ਵਿੱਚ ਗੱਲ ਹੋਈ, 48 ਘੰਟੇ ਦੇ ਵਿੱਚ ਅਸੀਂ ਹੱਲ ਕਰਕੇ ਬੰਦਾ ਫੜ ਕੇ ਅੰਦਰ ਦੇਤਾ। ਜਿਹੜੀ ਹਰਿਮੰਦਰ ਸਾਹਿਬ 'ਚ ਗੱਲ ਹੋਈ ਹੈ ਉਹਦੇ 'ਚ SGPC ਇਨਵੋਲਵ ਹੈ। SGPC ਨੇ ਕਿਹਾ ਕਿ ਅਸੀਂ ਕਮੇਟੀ ਬਣਾਉਣੀ ਹੈ। ਅਸੀਂ ਧਾਰਮਿਕ ਭਾਵਨਾਵਾਂ ਕਿਸੇ ਤਰ੍ਹਾਂ ਵੀ ਆਪਣਾ ਸਾਡਾ ਆਪਣਾ ਵੀ ਅਕੀਦਾ ਹਰਿਮੰਦਰ ਸਾਹਿਬ ਦੇ ਵਿੱਚ। SGPC ਉੱਥੇ ਇਲੈਕਟਿਡ ਬੋਡੀ ਹੈ, ਉਹਨਾਂ ਨੇ ਕਿਹਾ ਕਿ ਜੀ ਅਸੀਂ ਆਪਣੀ ਆਪ ਜਾਂਚ ਕਰਾਉਣੀ ਹੈ। ਪਹਿਲਾਂ ਉਹਨਾਂ ਦੀ ਜਾਂਚ ਚੱਲ ਰਹੀ ਹੈ, ਜਿਵੇਂ ਉਹ ਸਾਨੂੰ ਅੱਗੇ ਕਹਿਣਗੇ ਅਸੀਂ ਅੱਗੇ ਵਧਾਵਾਂਗੇ ਗੱਲ, ਲੇਕਿਨ ਸਾਡੀ ਵੀ ਜ਼ਿੰਮੇਵਾਰੀ ਹੈ ਜਿਹੜੀ ਅਸੀਂ ਉਸ 'ਤੇ ਭੱਜਾਂਗੇ ਨਹੀਂ। ਉਹ ਵੀ ਅਸੀਂ ਆਪਣੇ ਵੱਲੋਂ ਵੀ ਉਹਦੇ ਉੱਤੇ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਕਰ ਰਹੇ, ਲੇਕਿਨ SGPC ਤੋਂ ਅਸੀਂ ਕਿਸੇ ਤਰ੍ਹਾਂ ਵੀ ਹਰਿਮੰਦਰ ਸਾਹਿਬ ਦੇ ਮਸਲੇ ਦੇ ਵਿੱਚ ਬਾਹਰ ਨਹੀਂ ਜਾਣਾ ਚਾਹੁੰਦੇ। ਇਹ ਸਿੱਖਾਂ ਦੀ ਜਮਾਤ ਹੈ, ਸਿੱਖਾਂ ਦਾ ਮੇਨ ਧਾਰਮਿਕ ਸਥਾਨ ਹੈ। ਇਸ ਕਰਕੇ ਸਰਕਾਰ ਨੂੰ ਬਹੁਤ ਸੋਚ ਸਮਝ ਕੇ ਔਰ ਆਪਣੀ ਅਕੀਦਾ ਸਿੱਖੀ ਦੇ ਵਿੱਚ ਰੱਖ ਕੇ ਇਸ ਦੇ ਫੈਸਲੇ ਲੈਣੇ ਪੈਂਦੇ। ਮੇਰੀ ਆਵਾਜ਼ ਹੀ ਬਹੁਤ ਵਧੀਆ।